एक मिनट है ना, थोड़ा मैं साफ कर रहा हूँ। हाँ जी हाँ जी, ते प्रोटेस्ट चली जाते पूरा जोरों शोरों नाल जर्मनी फ्रैंकफर्ट च। जिवें तुहानू पता है भी इंडिया एक डेमोक्रेसी है, तो हजे आपां पहले लाइव होए हां, तो वीर जी ने पूरा बोलिया, तो उहदे च मैं एक होर ऐड करना चाहुंना भी डेमोक्रेसी का एक बहुत वड्डा पिलर हुंदा मीडिया। तो जिहड़ी इंडियन मीडिया है, जिहड़े वड्डे वड्डे चैनल ने, वह सारे अजकल अज विक चुके ने सारे। उन्हों का खुद का कोई दीन ईमान हैगा नहीं, वह सारे मोदी दे विके हुए ने। तो उन्हों का काम सीगा भी न्यूज़ विखाइए, जिहड़ा किसानां दी मंग हुंदी आ वो अग्गे करिए, पूरे देश नूं विखाइए। पर ये करन दी बजाए वो सारयां नूं भटकाई जांदे ने, ते किसानां दे अगेंस्ट सारे देश नूं करी जांदे ने। उन्हां दी गल्लां च ना आके तुसी ग्राउंड लैवल ते जिहड़े किसान ने उन्हां दा इंटरव्यू पढ़ो, ते उन्हां दे बारे पढ़ो, उन्हां दी आ मंगां नूं तुसी ध्यान नाल सुनो पहलां, तां फिर तुसी अपना कोई ओपीनियन बनाओ। ये मीडिया दी गल्लां च ना आके बेस लैवल ते जाओ, ते सारा वेखो की होया, पूरी हिस्टरी वेखो, ते अज तक की कीता सरकारां ने पंजाब नाल ते किसानां नाल। 1960 च ग्रीन रेवोल्यूशन होया सी, ते वेस्टर्न यूपी, हरियाणा ते पंजाब, ये सब ते सब तो ज़्यादा बेनिफिट होए सी इन्हां नूं ग्रीन रेवोल्यूशन करके। ते ओ MSP ये हटा देंगे, ते सारा कंट्रोल दे देंगे जिहड़े वड्डे अंबानी या अडानी ने। छोटा किसान उन्हां दे अग्गे कुछ नहीं बोल सकता, इन्हां नूं पता है। पर ये फिर भी विकी हुई सरकार ते विका हुआ मीडिया ये लोकां नूं अगेंस्ट करी जांदा है सरकारां किसानां दे। ते तुसी अपना ओपीनियन किसी भी मीडिया हाउस, जी न्यूज़, ABP न्यूज़, रिपब्लिक TV, इन्हां दे ना जाके किसान जिहड़े उधर ग्राउंड लैवल ते ने किसानां दी गल सुनो, न्यूज़ चैनलां दी ना सुनो। ते अपना इधर प्रोटेस्ट चली जांदा है, कार प्रोटेस्ट, अपने पिछे पूरा काफिला, अपने जर्मनी च जिहड़े भी भरा ने, जिहड़ियां भैणां ने, वो सारे आए ने मोदी गवर्नमेंट ते गोदी मीडिया दे अगेंस्ट। एक अपना पूरा मोर्चा चली जांदा, पूरा काफिला फ्रैंकफर्ट जर्मनी च। तुसी जे जिस जिधर भी दुनिया के जेड़े भी कोने चो जे तुसी उधर प्रोटेस्ट चली जांदे ने, तां तुसी प्रोटेस्ट च भाग लो। ते जे नहीं भी लै सकते, तां तुसी अपनी सोशल मीडिया ते जिन्नी भी जानकारी, जिन्ने भी ओ तुसी कर सकते हो शेयर, उन्ना करो, ते लोकां नूं असलियत नाल वाकिफ करवाओ लोकां नूं। किसान मजदूर एकता जिद्दाबाद। ते जिन्ने भी तुसी सरकार दे अगेंस्ट किसानां दे हक च ट्वीट पोस्ट जिन्ना भी तुसी कर सकते हो उन्ना करो। अपने अन्नदाता, अपने किसान भाई, उन्हां नूं अपनी लोड़ है हुणे, ते आपां नूं पूरा अपना फर्ज बनदा है भी आपां उन्हां दा पूरा साथ देईए। जिन्ना भी तुसी कर सकते हो उन्ना तुसी करो। ते ओ दिल्ली दी ठंड च सड़कां ते
ਪ੍ਰੋਟੈਸਟ ਕਰ ਰਹੇ ਨੇ ਉਹਨਾਂ ਦੀ ਹਿੰਮਤ ਨੂੰ ਆਪਾਂ ਹੋਰ ਵਧਾਈਏ। ਜਿੱਧਰ ਵੀ ਹੈਗੇ ਹਾਂ ਆਪਾਂ ਉੱਧਰ ਜਾਂ ਤਾਂ ਪ੍ਰੋਟੈਸਟ ਕਰੀਏ ਜਾਂ ਔਰਗਨਾਈਜ਼ ਕਰੀਏ ਤੁਸੀਂ ਪ੍ਰੋਟੈਸਟ, ਜਾਂ ਤੁਸੀਂ ਘੱਟੋ ਘੱਟ ਸੋਸ਼ਲ ਮੀਡੀਆ 'ਤੇ ਸ਼ੇਅਰ ਕਰੀਏ। ਆਪਾਂ ਡੈਮੋਕ੍ਰੇਸੀ ਦੀ ਇੱਕ ਜਿਹੜੇ ਪ੍ਰੋਟੈਸਟ ਹੁੰਦੇ ਨੇ ਅੱਜ ਤੱਕ ਪੂਰੀ ਦੁਨੀਆ ਜਿੱਧਰ ਵੀ ਪ੍ਰੋਟੈਸਟ ਹੁੰਦੇ ਨੇ ਪ੍ਰੋਟੈਸਟਰਸ ਦੀ ਮੰਗਾਂ ਨੂੰ ਅੱਗੇ ਪੂਰੇ ਦੇਸ਼ ਵਾਸਤੇ ਵਿਖਾਉਣ ਵਾਸਤੇ ਮੀਡੀਆ ਕੰਮ ਆਉਂਦੀ ਹੈ, ਅਤੇ ਆਪਣੀ ਇੰਡੀਆ ਦੀ ਮੀਡੀਆ ਇੰਨਾ ਵਿਕ ਚੁੱਕੀ ਹੈ, ਤੁਸੀਂ ਉਹਨਾਂ ਦੇ ਅਗੇਂਸਟ ਜਾਓ ਜਾਂ ਉਹਨਾਂ ਦੀ ਘੱਟੋ ਘੱਟ ਗੱਲਾਂ 'ਚ ਨਾ ਆਓ, ਅਤੇ ਕਿਸਾਨ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਸੁਣੋ, ਅਤੇ ਫਿਰ ਗਵਰਨਮੈਂਟ 'ਤੇ ਪ੍ਰੈਸ਼ਰ ਪਾਓ ਇਹਨਾਂ ਨੂੰ ਪੂਰੀ ਕਰਨ ਵਾਸਤੇ। ਅਤੇ ਆਪਾਂ ਜਿਹੜੇ ਇੰਡੀਆ 'ਚ ਵੀ ਬੈਠੇ ਨੇ ਜਾਂ ਜਿਹੜੇ ਬਾਹਰ ਬੈਠੇ ਨੇ, ਆਪਾਂ ਲੋਕਾਂ 'ਚ ਹੀ ਪਾਵਰ ਹੈਗੀ ਹੈ ਇਹਨਾਂ ਨੂੰ ਸਿੱਧਾ ਕਰਨ ਦੀ। ਜਿੰਨਾ ਪ੍ਰੈਸ਼ਰ ਪਊਗਾ ਉਨਾ ਤੁਸੀਂ ਪਾਓ, ਅਤੇ ਜ਼ਰੂਰ ਇਹ ਬਿੱਲ ਵਾਪਸ ਹੋਣਗੇ। ਇਹ ਪੂਰਾ ਕਾਫਿਲਾ ਫਰੈਂਕਫਰਟ ਦਾ ਜਰਮਨੀ 'ਚ, ਅਤੇ ਇਕੱਲੇ ਫਰੈਂਕਫਰਟ ਦੇ ਵੀ ਨਹੀਂ, ਜਰਮਨੀ 'ਚ ਜਿੱਧਰ ਦੇ ਵੀ ਲੋਕ ਆ ਸਕਦੇ ਨੇ ਫਰੈਂਕਫਰਟ, ਉਹ ਆਏ ਨੇ ਅੱਜ, ਅਤੇ ਆਪਣਾ ਪ੍ਰੋਟੈਸਟ ਚੱਲੀ ਜਾਂਦਾ। ਹਾਂਜੀ ਹਾਂਜੀ, ਅਤੇ ਅਸੀਂ ਪਹੁੰਚੇ ਹਾਂ ਇੰਡੀਅਨ ਐਮਬਸੀ 'ਚ। ਆ ਇੰਡੀਅਨ ਐਮਬਸੀ ਹੈ ਫਰੈਂਕਫਰਟ ਦੀ। ਉਤਰੀ? ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਭਾਰਤੀ ਅੰਬੈਸੀ ਦੇ ਸਾਹਮਣੇ ਇੱਥੇ ਖੜ੍ਹੇ ਹਾਂ। ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਭਾਰਤੀ ਅੰਬੈਸੀ ਸਾਹਮਣੇ ਖੜ੍ਹੀ ਹੈ, ਇੱਥੇ ਖੜ੍ਹੇ ਹਾਂ, ਅਤੇ ਤੁਸੀਂ ਵੇਖ ਸਕਦੇ ਹੋ ਪਿੱਛੇ। ਅਸੀਂ ਆਹ ਵੇਖੋ, ਇੱਥੇ ਕਾਫਲੇ ਦੇ ਉੱਤੇ ਬੈਠੇ ਹਾਂ ਜੀ। ਆਹ ਜਿੰਨਾ ਵੀ ਵੱਡਾ ਕਾਫਲਾ ਹੈ ਇੱਥੇ ਸਾਰਾ, ਆਹ ਵੇਖੋ ਆਪਾਂ ਵੇਖ ਸਕਦੇ ਹਾਂ ਕਿ ਕਿੱਡਾ ਵੱਡਾ ਕਾਫਲਾ ਹੈ ਪਿੱਛੇ ਗੱਡੀਆਂ ਦਾ। ਇਹ ਗੱਡੀਆਂ ਜਿੰਨੀਆਂ ਵੀ ਲੱਗੀਆਂ ਨੇ ਸਾਰੀਆਂ ਕਾਫਲੇ ਦੇ ਵਿੱਚ ਨੇ। ਆਹ ਵੇਖੋ, ਇੱਥੇ ਅਸੀਂ ਭਾਰਤੀ ਅੰਬੈਸੀ ਦੇ ਸਾਹਮਣੇ ਖੜ੍ਹੇ ਹਾਂ, ਮਤਲਬ ਕਿ ਪਿੱਛੇ ਆਹ ਵੇਖੋ, ਆਹ ਉਹੀ ਵੇਖ ਸਕਦੇ ਹਾਂ। ਫਿਰ ਵੀ ਜੇ ਮੋਦੀ ਸਰਕਾਰ ਨੂੰ ਸ਼ਰਮ ਨਾ ਆਈ ਜਾਂ ਉਹਨੇ ਕੋਈ ਕਾਲੇ ਕਾਨੂੰਨ ਆਪਣੇ ਵਾਪਸ ਨਾ ਕੀਤੇ, ਤਾਂ ਪੂਰੇ ਵਰਲਡ ਦੇ ਸਿੱਖ, ਪੂਰੇ ਵਰਲਡ ਦੇ ਸਿੱਖ ਜਿਹੜੇ ਆ, ਉਹ ਯਾਰ ਖੜ੍ਹ ਜਾਓ, ਪੂਰੇ ਬਾਹਰ ਆਓ, ਪੂਰੇ ਵਰਲਡ ਦੇ ਸਿੱਖ ਸੜਕਾਂ 'ਤੇ ਆ ਜਾਣਗੇ। ਅਤੇ ਅੰਬੈਸੀ, ਇਸ ਅੰਬੈਸੀ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਅੰਬੈਸੀ ਜਿਹੜੀਆਂ ਵੀ ਆਪਣੀਆਂ ਕਾਲੇ ਕਾਨੂੰਨ ਇਹਨਾਂ ਪਾਸ ਕੀਤੇ ਨੇ, ਉਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਲਵੇ। ਆਹ ਹੀ ਵੇਖ ਸਕਦੇ ਹਾਂ ਕਿ ਭਾਰਤ ਦਾ ਝੰਡਾ, ਭਾਰਤ ਦਾ ਝੰਡਾ ਭਾਰਤੀ ਅੰਬੈਸੀ ਦੇ ਸਾਹਮਣੇ ਅਸੀਂ ਖੜ੍ਹੇ ਹਾਂ। ਇਹਨਾਂ ਨੂੰ ਚਾਹੀਦਾ ਹੈ ਕਿ ਇਹ ਆਪਣੇ ਕਾਨੂੰਨ ਵਾਪਸ ਲੈਣ, ਕਾਨੂੰਨ ਵਾਪਸ ਲੈ ਕੇ। ਆਹ ਵੇਖੋ, ਆਹ ਕਿੰਨਾ ਸਾਰਾ ਇੱਥੇ ਆਪਣੇ ਬੱਚੇ ਵੀ ਇੱਥੇ ਆਏ ਨੇ, ਬੱਚੇ ਆਏ ਨੇ, ਬਜ਼ੁਰਗ ਆਏ ਨੇ। ਆਹ ਵੇਖੋ, ਬੀਬੀਆਂ ਬੀਬੀਆਂ ਆਈਆਂ ਨੇ, ਆਹ ਬੀਬੀ ਆਪਣੇ ਘਰ। ਜਿੰਦਾਬਾਦ, ਮੁਰਦਾਬਾਦ, ਮੁਰਦਾ। ਉਹਨਾਂ ਦਾ ਗੱਡੀ ਉੱਤਰ ਕੇ ਆ ਜਾਓ, ਦੋ ਮਿੰਟ ਚੱਲਦਾ ਇਹ। ਹੈਲੋ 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 ਹੈਲੋ, ਪਿੱਛੋਂ ਚਲਾ। ਹੈਲੋ ਹੈਲੋ ਹੈਲੋ, ਬੋਲਦਾ? ਹੈਲੋ, ਆ ਤੂੰ ਤੂੰ ਬੋਲ ਮੈਕ 'ਚ, ਮੈਕ 'ਚ ਬੋਲ, ਕੀ ਬੋਲੋ, ਕੁਛ ਵੀ ਬੋਲ, ਮੈਂ ਤੈਨੂੰ ਲਾਈਵ ਕੀਤਾ। ਨਹੀਂ ਨਹੀਂ ਤੂੰ ਬੋਲ। Die Leute ansprechen, dass sie so langsam wieder zurück in die Autos gehen und ja, weiterfahren. Das ist okay. Eigentlich gar nicht okay. Minuten, ja, das ist eigentlich alles komplett gar nicht genehmigt. So. Okay. Danke. Hallo. Hallo. Ah, do mit andar chadne gaddiyan ch baijo. Hallo. Aa dekho protest kar rahe hai. Announce kar dio sare nu, sirf kehnda 1 minute baat hai, tu fir gaddi ne baikar tur padna.
आखो अज काफला इन्ना वड्डा काफला हिंदुस्तान दी सरकार दे खिलाफ आखो जिहड़े वीर अपने काम छड के आए ने काम कार अपने बंद करके गड्डियां लैके इत्थे इस हिंदुस्तान दी सरकार दे सिर सवाह पाउण वास्ते आए ने कि इस हिंदुस्तान दी सरकार अपना वेख सकदे हां कि बीबी नाल आए ने बच्चे आए ने आ बीबिया भी वेखो किन्नी खुशी दी गल है कि बीबिया भी इन्हां मुजाहरिआं च शामिल होण लग पईआं ते बड़ा वड्डा इन्हां नूं दुख है सारिआं नूं आ वेखो साडे बच्चे आए ने आ प्रेस रिपोर्टर भी आए ने ये जिन्ने भी सारे ने आ हिंदुस्तान की आप वैसे ही वेख सकते हाँ कि उत्तों मूवियां बना रहे ने हमेशा ही इन्हां दे सामने प्रोटेस्ट होंदे रहे पर यह ऐसे बोले ने कि कदी इन्होंने अज तक गल नहीं सुनी ना इन्हां सिखां दी सुनी ना इन्हां हिंदुस्तान के लोगों की सुनी अज ये किसानी के उत्ते आरा चला रहे ने इन्हां दे पता नहीं कन्नां दे विच सिक्का ढाल के पा इन्हां दे बजुर्गां ने पाया कि सुनू त्या नहीं बशर्मो मोदी तक अपनी गल पहुँचाओ आ काफला वेखो आ सब तो वड्डा काफला वेखो कि किन्ना वड्डा काफला है ये सारा कर रहे ने ते पर फिर भी भाजपा गड्डी पिछे लाने आ वेखो आप चल रहे हैं चल चलो मैक बंदे चलो आ जाओ आओ आप वेख सकते हैं कि किवें सारा काफला वेखो सिखां दा इन्हां दा काफला किन्ने अज साडे बच्चे भी आए ने सारे आखो आप वेख सकते हैं कि अंबैसी का अंबैसी में पर शर्म नहीं आती ये शर्म नहीं आती होंगी आप वेख सकते हैं कि बीबिया भी नाल ने आखो एडा वड्डा काफला ये साडे अज साडे नौजवान वीर वो गड्डिया च बह जाओ उनको चल मेरे आया चल मगर लाला हूँ अं अंबैसी के कोलों लाइव चलता अपना हाँ जी असी हमने इंडियन एम्बेसी को रुके सी ते इधर भी प्रदर्शन किया सारे ने बहुत वधिया लोग बना के आए ने अपने अपने पोस्टर्स सारे प्रदर्शन किया इंडियन एम्बसी इंडिया हाउस ये सामने असी आए सी
ਤੇ ਸਾਰੇ ਮੇਰੇ ਵੀਰਾਂ ਨੇ ਤੇ ਸਾਰੇ ਜਿਹੜੇ ਫਰੈਂਕਫਰਟ 'ਚ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਨੇ ਇੰਡੀਅਨ ਐਂਬੈਸੀ ਕੋਲ ਰੁਕੇ ਸੀ 2 ਮਿੰਟ ਤੇ ਪੂਰਾ ਪ੍ਰਦਰਸ਼ਨ ਕੀਤਾ ਤੇ ਫਤਿਹ ਬੁਲਾਈ ਤੇ ਅਸੀਂ ਜਿੰਨਾ ਹੋ ਸਕਦਾ ਇੱਧਰ ਬਹਿ ਕੇ ਸਰਕਾਰ 'ਤੇ ਪ੍ਰੈਸ਼ਰ ਪਾਈ ਜਾਂਦੇ ਹਾਂ ਸਾਰੇ ਘੱਟੋ ਘੱਟ ਨਹੀਂ ਤਾਂ 300 ਤੋਂ ਉੱਤੇ ਗੱਡੀਆਂ ਆਈਆਂ ਨੇ ਅਤੇ ਬਹੁਤ ਵੱਡਾ ਕਾਫਲਾ ਫਰੈਂਕਫਰਟ ਮਾਇਨ ਜਰਮਨੀ 'ਚ ਅਸੀਂ ਬੈਠੇ ਹਾਂ ਅਤੇ ਆਪਣੇ ਜਿਹੜੇ ਕਿਸਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਵੇਖ ਕੇ ਸਕਦੇ ਹੋ ਕਿ ਜੋ ਬਾਹਰ ਨੇ ਸਿੱਖ ਰਹੇ ਨੇ ਬਾਹਰ ਕਿਸਾਨਾਂ ਵਾਸਤੇ ਤਾਂ ਬਹੁਤ ਵੱਡੀ ਗੱਲ ਹੋ ਗਈ ਅਤੇ ਸਾਡੀ ਬੇਨਤੀ ਇਹ ਆ ਵੀ ਬੜੇ ਸੰਜਮ ਦੇ ਨਾਲ ਸਬਰ ਦੇ ਨਾਲ ਕੱਲ੍ਹ ਅਸੀਂ ਗੱਲ ਕਰਦੇ ਪਏ ਸਾਂ ਕਿ ਗੱਲ ਆ ਗਈ ਸਿੱਖ ਇਤਿਹਾਸ ਦੀ ਇਹ ਸਬਰ ਦਾ ਪਿਆਲਾ ਅੱਜ ਕਿਸਾਨਾਂ ਨੇ ਵੀ ਸਬਰ ਦਾ ਪਿਆਲਾ ਪੀਤਾ ਅਤੇ ਪੀ ਵੀ ਰਹੇ ਨੇ ਜਿਵੇਂ ਕਦੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤੱਤੀ ਤਵੀ 'ਤੇ ਬਹਿ ਕੇ ਪੀਤਾ ਐਸਾ ਸਬਰ ਸਬਰ ਵਿਖਾਇਆ ਕਿ ਮੁਗਲਾਂ ਦੀਆਂ ਜੜ੍ਹਾਂ ਪੁੱਟਣੀਆਂ ਸ਼ੁਰੂ ਹੋ ਗਈਆਂ ਅਤੇ ਉਸੇ ਹੀ ਸਬਰ ਦਾ ਪਿਆਲਾ ਇਹ ਲਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਦਿੱਲੀ ਦੇ ਵਿੱਚ ਆ ਕੇ ਪੀਤਾ ਅਤੇ ਪੂਰੇ ਹਿੰਦੁਸਤਾਨ ਦੀ ਖਲਕਤ ਨੂੰ ਬਚਾਇਆ ਜਦੋਂ ਕਿ ਮੁਗਲ ਰਾਜ ਮੁਗਲ ਸ਼ਹਿਨਸ਼ਾਹ ਇੱਕੋ ਜਿਵੇਂ ਅੱਜ ਮੋਦੀ ਕਹਿ ਰਿਹਾ ਕਿ ਮੈਨੂੰ ਇੱਕੋ ਨੇਸ਼ਨ ਚਾਹੀਦੀ ਉੱਦਣ ਵੀ ਇੱਕ ਰਾਜਾ ਐਸਾ ਹੀ ਉਸਨੇ ਸੋਚਿਆ ਕਿ ਮੈਨੂੰ ਇੱਕੋ ਨੇਸ਼ਨ ਚਾਹੀਦੀ ਪਰ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਸਾ ਸਬਰ ਦਾ ਪਿਆਲਾ ਪੀਤਾ ਕਿ ਉਹਦੀਆਂ ਤਲਵਾਰਾਂ ਟੁੱਟ ਗਈਆਂ ਉਹਦੇ ਉੱਬਲਦੇ ਦੇਗ ਠੰਡੇ ਹੋ ਗਏ ਅਤੇ ਉਸੇ ਹੀ ਕੌਮ ਦੇ ਆਪਾਂ ਵਾਰਸ ਹਾਂ ਉਸੇ ਹੀ ਗੁਰੂ ਦੇ ਆਪਾਂ ਵਾਰਸ ਹਾਂ ਉਸੇ ਹੀ ਸਿੱਖੀ ਦੇ ਆਪਾਂ ਵਾਰਸ ਹਾਂ ਉਸੇ ਹੀ ਪੰਜਾਬ ਦੇ ਆਪਾਂ ਵਾਰਸ ਹਾਂ ਅਸੀਂ ਕਿਤੇ ਕਿਤੇ ਜ਼ਿਆਦਾ ਗੱਲਬਾਤ ਤਾਂ ਕਰ ਜਾਂਦੇ ਹਾਂ ਸਿੱਖੀ ਦੀਆਂ ਕਿ ਕਹਿੰਦੇ ਸਿੱਖਾਂ ਨੂੰ ਨਿੱਤ ਮਹਿਮਾ ਪੰਜਾਬ ਬੜੀਆਂ ਲੰਮੀਆਂ ਲੜਾਈਆਂ ਪੰਜਾਬ ਨੇ ਲੜੀਆਂ ਅਤੇ ਹੁਣ ਵੀ ਐਸੀ ਲੜਾਈ ਪੰਜਾਬ ਦੇ ਗੱਲ ਪੈ ਗਈ ਕਿ ਜਿਸਨੇ ਸਾਰੇ ਹਿੰਦੁਸਤਾਨ ਨੂੰ ਜਾਗਰੂਕ ਕਰ ਦਿੱਤਾ ਜਾਗਰੂਕ ਹੀ ਕਰ ਦਿੱਤਾ ਸੜਕਾਂ 'ਤੇ ਲਿਆ ਹੈ ਅੱਜ ਆਪਾਂ ਵੇਖ ਸਕਦੇ ਹਾਂ ਕਿ ਯੂਪੀ ਦੇ ਕੀ ਬਿਹਾਰ ਦੇ ਕੀ ਮਹਾਰਾਸ਼ਟਰਾ ਦੇ ਕੀ ਰਾਜਸਥਾਨ ਦੇ ਕੀ ਤਾਮਿਲਨਾਡੂ ਦੇ ਇੱਥੋਂ ਤੱਕ ਕਿਸਾਨ ਸੜਕਾਂ 'ਤੇ ਆ ਗਏ ਅਤੇ ਦਿੱਲੀ ਵੱਲੋਂ ਵੀਰਾਂ ਘੱਟ ਦਿੱਤੀਆਂ ਇਹ ਇੱਕ ਐਸਾ ਅਜੀਬੋ ਗਰੀਬ ਮੋਰਚਾ ਬਣਿਆ ਕਿ ਜੇ ਹੁਣ ਵੀ ਮੋਦੀ ਸਰਕਾਰ ਦੀਆਂ ਮੋਦੀ ਮੀਡੀਆ ਦੀਆਂ ਅੱਖਾਂ ਨਾ ਖੁੱਲ੍ਹੀਆਂ ਤਾਂ ਇਹਨਾਂ ਦਾ ਪਤਨ ਕਿਤੇ ਦੂਰ ਨਹੀਂ ਅਤੇ ਇਹਨਾਂ ਦਾ ਹਸ਼ਰ ਵੀ ਜਿਹੜੀਆਂ ਲੋਕ ਲਹਿਰਾਂ ਉੱਠਦੀਆਂ ਨੇ ਐਸੇ ਲੋਕਾਂ ਨੂੰ ਐਸੇ ਹੁਕਮਰਾਨਾਂ ਨੂੰ ਟੋਇਆਂ ਵਿੱਚ ਦੱਬ ਦਿੰਦੇ ਨੇ ਅਤੇ ਮੁੜ ਕੇ ਇਹਨਾਂ ਦਾ ਕਦੀ ਦੁਨੀਆਂ 'ਤੇ ਨਾਮੋ ਨਿਸ਼ਾਨ ਨਹੀਂ ਦਿੰਦਾ ਕਿਉਂਕਿ ਆਪਾਂ ਵੇਖ ਸਕਦੇ ਹਾਂ ਕਿ ਅੱਜ ਫਰੈਂਕਫਰਟ ਜਰਮਨੀ ਦੇ ਵਿੱਚ ਕਿੰਨਾ ਵੱਡਾ ਕਾਫਲਾ ਪੂਰੇ ਜਰਮਨ ਦੇ ਵਿੱਚੋਂ ਵੀਰ ਭੈਣਾਂ ਖਾਸ ਕਰਕੇ ਇਸ ਮੁਜ਼ਾਹਰੇ ਦੇ ਵਿੱਚ ਇਸ ਪ੍ਰੋਟੈਸਟ ਦੇ ਵਿੱਚ ਬੀਬੀਆਂ ਨੇ ਖਾਸ ਕਰਕੇ ਹਿੱਸਾ ਲਿਆ ਆਹ ਸਾਡੇ ਬੱਚੇ ਨੇ ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੇ ਸਕੂਲਾਂ 'ਚ ਪੜ੍ਹਦੇ ਨੇ ਇਹਨਾਂ ਨੂੰ ਕਿਸਾਨੀ ਦੀ ਕਿੰਨੀ ਨੌਲੇਜ ਹੈ ਇਹ ਅੱਜ ਕਹਿ ਰਹੇ ਨੇ ਸਾਡੇ ਸਾਹਮਣੇ ਕਿ ਕਾਲੇ ਕਾਨੂੰਨ ਮੋਦੀ ਨੇ ਪਾਸ ਕੀਤੇ ਪੁਰਾਣੀਆਂ ਗੱਲਾਂ ਵੀ ਨਾਲ ਕਰਦੇ ਨੇ ਅਤੇ ਸਾਨੂੰ ਖੁਸ਼ੀ ਵੀ ਹੁੰਦੀ ਹੈ ਵੀ ਸਾਡੇ ਬੱਚੇ ਆ ਵੀ ਇਹ ਆਪਣੇ ਹੱਕਾਂ ਨੂੰ ਹੱਕ ਲੈਣੇ ਵੀ ਜਾਣਦੇ ਆ ਅਤੇ ਹੱਕਾਂ ਬਾਰੇ ਬੋਲਦੇ ਵੀ ਆ ਅਤੇ ਬੜੀ ਸੋਹਣੀ ਗੱਲ ਆ ਅਸੀਂ ਹਮਾਇਤ ਕਰਦੇ ਹਾਂ ਕਿਸਾਨੀ ਦੀ ਕਿਸਾਨੀ ਦੇ ਹੱਕਾਂ ਦੀ ਅਤੇ ਮੋਦੀ ਦੇ ਕਾਲੇ ਕਾਨੂੰਨਾਂ ਨੂੰ ਮੁੱਢੋਂ ਖਾਰਜ ਕਰਕੇ ਇਹ ਕਾਨੂੰਨ ਵਾਪਸ ਲਵੇ ਆਪਣਾ ਗੁਰਜੀ ਮੀਡੀਆ ਨੂੰ ਆਪਣੇ ਸੰਜਮ ਵਿੱਚ ਰੱਖੇ ਨਾ ਕਿ ਬਦਨਾਮ ਕਰਨ ਵਾਸਤੇ ਕਿਉਂਕਿ ਜਿਹੜੇ ਵੱਡੇ ਵੱਡੇ ਮੋਰਚੇ ਲੱਗਦੇ ਨੇ ਵੱਡੇ ਵੱਡੇ ਪ੍ਰੋਟੈਸਟ ਹੁੰਦੇ ਨੇ ਅਤੇ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ ਉਹ ਹਮੇਸ਼ਾ ਹੀ ਇਹਨਾਂ ਪ੍ਰੋਟੈਸਟਾਂ ਨੂੰ ਤੋੜਨ ਵਾਸਤੇ ਭੰਨਣ ਵਾਸਤੇ ਅਤੇ ਖਾਸ ਤੌਰ 'ਤੇ ਅੱਜ ਇੱਕ ਗੱਲ ਬਹੁਤ ਵਧੀਆ ਕਿਸਾਨ ਵੀਰਾਂ ਨੇ ਕੀਤੀ ਕਿਸਾਨ ਜਥੇਬੰਦੀਆਂ ਨੇ ਕੀਤੀ ਕਿ ਕਿਸੇ ਵੀ ਸਿਆਸੀ ਬੰਦੇ ਨੂੰ ਅਸੀਂ ਸਟੇਜ ਤੋਂ ਨਹੀਂ ਬੋਲਣ ਦੇਣਾ ਇਹ ਸ਼ਰਮ ਨਾਲ ਮਰ ਜਾਣਾ ਚਾਹੀਦਾ ਅੱਜ ਸਿਆਸੀ ਜਮਾਤਾਂ ਨੂੰ ਬੇਸ਼ੱਕ ਉਹ ਭਾਜਪਾ ਹੋਵੇ ਬੇਸ਼ੱਕ ਉਹ ਕਾਂਗਰਸ ਹੋਵੇ ਬੇਸ਼ੱਕ ਉਹ ਅਕਾਲੀ ਹੋਣ ਅਕਾਲੀ ਨੂੰ ਤਾਂ ਵੈਸੇ ਹੀ ਜਿਹੜੇ ਤੁਹਾਨੂੰ ਆਪਾਂ ਇਹ ਨਹੀਂ ਕਹਿ ਸਕਦੇ ਸਾਰੇ ਅਕਾਲੀ ਮਾੜੇ ਨੇ ਪਰ ਜਿੱਦਾਂ ਆਪਾਂ ਬਾਦਲ ਦੀ ਹਮੇਸ਼ਾ ਗੱਲ ਕਰਦੇ ਹਾਂ ਜਿਹੜੇ ਵੀ ਸਿਆਸ ਦੇ ਵਿੱਚ ਗੰਦੇ ਲੋਕ ਨੇ ਕੱਪੜੇ 'ਚ ਨੱਕ ਡੋਲ ਕੇ ਉਹਨਾਂ ਨੂੰ ਮਰ ਜਾਣਾ ਚਾਹੀਦਾ ਮੈਨੂੰ ਉੱਥੇ ਇੱਕ ਗੱਲ ਜਾਂ ਜੇ ਕੀਤੀ ਆਈ ਯੋਗਰਾਜ ਸਿੰਘ ਜੀ ਬੜਾ ਵਧੀਆ ਅਤੇ ਬੜਾ ਵੱਡਾ ਸੁਪਰ ਬੰਦਾ ਸੀ ਕੋਈ ਗੱਲ ਨਹੀਂ ਪਰਸਨਲੀ ਤੁਸੀਂ ਨਹੀਂ ਜਾਣਦੇ ਆ ਉਹਨੇ ਕਿਹਾ ਵੀ ਸੀਸ ਤਲੀ 'ਤੇ ਧਰਤੀ ਅੱਜ ਵੀਰੋ ਜਿਹੜਾ ਵੀ ਸੀਸ ਤਲੀ 'ਤੇ ਧਰਤੀ ਕਿਸਾਨਾਂ ਦੇ ਮੋਰਚੇ ਵਾਸਤੇ ਡਟ ਗਿਆ ਉਹੀ ਆਉਣ ਵਾਲੇ ਕੌਮ ਦਾ ਅਤੇ ਪੰਜਾਬ ਦਾ ਲੀਡਰ ਬਣਨਾ ਅੱਜ ਸਾਨੂੰ ਪਛਾਣ ਲੈਣਾ ਚਾਹੀਦਾ
ਜਿਨ੍ਹਾਂ ਲੋਕਾਂ ਨੂੰ ਅਸੀਂ ਵੋਟਾਂ ਪਾਈਆਂ ਜਿਨ੍ਹਾਂ ਲੋਕਾਂ ਨੂੰ ਜਿਤਾ ਜਿਤਾ ਕੇ ਅਸੀਂ ਕੁਰਸੀਆਂ 'ਤੇ ਪਾਇਆ ਉਹ ਕੋਈ ਇਸ ਕਾਨੂੰਨ ਵਾਸਤੇ ਨਹੀਂ ਕਾਨੂੰਨ ਦੇ ਖਿਲਾਫ ਨਹੀਂ ਬੋਲੇ ਕਿਸੇ ਨੇ ਇਸ ਕਾਨੂੰਨ ਦਾ ਵਿਰੋਧ ਤਾਂ ਨਹੀਂ ਕੀਤੀ ਜਦੋਂ ਕਿ ਉਹਨਾਂ ਨੂੰ ਵੀ ਆਪਣੀਆਂ ਸਰਕਾਰਾਂ ਕਰਕੇ ਭੰਗ ਕਰ ਦਿੰਦੇ ਸਰਕਾਰਾਂ ਆਪਣੇ ਅਦਾਰੇ ਬੰਦ ਕਰ ਦਿੰਦੇ ਕੰਮ ਕਾਰ ਬੰਦ ਕਰ ਦਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਨਹੀਂ ਜਿਵੇਂ ਪਤਾ ਵਾ ਸਾਰਿਆਂ ਨੂੰ ਕਿ 80% ਹਿੰਦੁਸਤਾਨ ਦੇ ਵਿੱਚ ਕਿਸਾਨੀ ਵੱਸਦੀ ਹੈ ਉਹ ਢਿੱਡ ਭਰਦੀ ਹੈ ਸਾਰੇ ਹਿੰਦੁਸਤਾਨ ਦਾ ਹੁਣ ਤਾਂ ਆਪਾਂ ਹਿੰਦੁਸਤਾਨ ਦਾ ਨਹੀਂ ਕਹਿ ਸਕਦੇ ਪੂਰੇ ਵਰਲਡ ਵਾਈਜ਼ ਵੀ ਮਤਲਬ ਕਿ ਹਿੰਦੁਸਤਾਨ ਦੇ ਵਿੱਚੋਂ ਅਨਾਜ ਅਨਾਜ ਨੂੰ ਐਕਸਪੋਰਟ ਹੁੰਦਾ ਪਰ ਇਹ ਦੇਸ਼ ਸ਼ਰਮਾ ਅੰਡਾਨੀਆਂ ਬਿਆਨੀਆਂ ਦੇ ਰਿਸ਼ਤੇਦਾਰ ਬਣ ਕੇ ਉਹਨਾਂ ਦੀ ਝੋਲੀ ਦੇ ਵਿੱਚ ਸਾਰਿਆਂ ਨੂੰ ਪਾ ਰਹੇ ਨੇ ਸਾਰਿਆਂ ਨੂੰ ਪਾ ਕੇ ਵੇਚ ਰਹੇ ਨੇ ਸਾਰਿਆਂ ਨੂੰ ਜਿੱਦਾਂ ਉਹਨਾਂ ਨੇ ਕੀਤਾ ਹਿੰਦੁਸਤਾਨ ਦੇ ਸਾਰੇ ਸਿਸਟਮ ਨੂੰ ਵੇਚ ਕੇ ਪੰਜਾਬ ਨੂੰ ਵੇਚ ਕੇ ਬਾਦਲਾਂ ਕੈਪਟਨਾਂ ਦੂਜਿਆਂ ਤੀਜਿਆਂ ਸਾਰਿਆਂ ਨੇ ਪੂਰੇ ਦੇ ਪੂਰੇ ਹਿੰਦੁਸਤਾਨ ਨੂੰ ਖਾਧਾ ਅਤੇ ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਵੱਡੇ ਵੱਡੇ ਹੋਟਲ ਬਣਾਏ ਬਿਲਡਿੰਗਾਂ ਬਣਾਈਆਂ ਬਿਜ਼ਨਸ ਖੋਲ੍ਹੇ ਆਪਾਂ ਸੋਚ ਨਹੀਂ ਸਕਦੇ ਕਿ ਇਹ 2 ਨੰਬਰ ਦਾ ਪੈਸਾ ਕਿੱਥੋਂ ਆਇਆ ਕਿੱਥੋਂ ਆਇਆ ਉਸੇ ਹੀ ਕਿਸਾਨੀ ਨੂੰ ਲੁਕਿਆ ਗਿਆ ਕਿਸਾਨੀ ਦੀ ਐਸੀ ਹਾਲਤ ਹੋ ਗਈ ਆਪਾਂ ਇੱਕ ਰੇਸ਼ੋ ਕੱਢ ਕੇ ਵੇਖ ਲਈਏ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ 10-12 ਦੀ ਰੇਸ਼ੋ ਹੈ ਕਿਸਾਨਾਂ ਦੇ ਫਾਹੇ ਲੈਣ ਦੀ ਖੁਦਕੁਸ਼ੀ ਕਰਨ ਦੀ ਜਿਹਨੂੰ ਅਸੀਂ ਅੰਨਦਾਤਾ ਕਹਿ ਰਹੇ ਹਾਂ ਅੰਨਦਾਤੇ ਨੂੰ ਖੁਦਕੁਸ਼ੀ ਕਰਨ ਦੀ ਲੋੜ ਪੈ ਗਈ ਕਿਉਂ ਪੈ ਗਈ ਇਹਨਾਂ ਦੇ ਐਸੇ ਹੀ ਕਾਲੇ ਕਾਨੂੰਨਾਂ ਵਾਸਤੇ ਇਸ ਲਈ ਸਾਨੂੰ ਅੱਜ ਚਾਹੀਦਾ ਜਿੰਨਾ ਵੀ ਅਸੀਂ ਬੇਸ਼ੱਕ ਅਰਦਾਸ ਕਰੀਏ ਬੇਸ਼ੱਕ ਮਿਆਰ ਵੀ ਕਰੀਏ ਪ੍ਰੋਟੈਸਟ ਕਰੀਏ ਕਿਸੇ ਪ੍ਰੋਟੈਸਟ ਜਾਈਏ ਪਰ ਜ਼ਰੂਰ ਜਾਈਏ ਆਵਾਜ਼ ਆਪਣੀ ਬੁਲੰਦ ਕਰੀਏ ਅਤੇ ਸ਼ਾਇਦ ਮੋਦੀ ਦਾ ਜਿਹੜਾ ਖਾਨਾ ਜਿਹੜਾ ਵੈਸੇ 'ਚ ਉਹ ਪਾਗਲ ਹੋ ਚੁੱਕਾ ਇਨਸਾਨ ਆ ਕਿਉਂਕਿ ਜਿਸ ਨੂੰ ਸਮਝ ਨਾ ਲੱਗੇ ਆਪਾਂ ਉਹਨੂੰ ਪਾਗਲ ਹੀ ਜਾਂਦੇ ਹਾਂ ਹਾਰ ਨਹੀਂ ਉੱਠੀ ਉਹਨਾਂ ਦੇ ਮੁਗਲਾਂ ਦਾ ਰਾਹ ਬੰਦ ਕਰ ਦਿੱਤਾ ਉਹਨਾਂ ਦੇ ਰਾਹ ਬੰਦ ਕਰ ਦਿੱਤੇ ਇਹ ਕੀ ਚੀਜ਼ ਆ ਇਹ ਤਾਂ ਦੇਸ਼ ਦੇ ਵਿੱਚ ਆ ਜਿਹੜੇ ਹਿਸਾਬ ਦੇ ਨਾਲ ਕਿਸਾਨਾਂ ਨੇ ਦਿੱਲੀ ਘੇਰੀ ਆ ਬਿਲਕੁਲ ਸਹੀ ਕੀਤਾ ਦਿੱਲੀ ਨੂੰ ਘੇਰ ਕੇ ਘੇਰ ਕੇ ਜਿਵੇਂ ਆਪਾਂ ਕਿਲੇ ਨੂੰ ਘੇਰਾ ਪਾ ਲਈਆਂ ਇਹਨੂੰ ਘੇਰਾ ਪਾ ਇਹ ਤੋਂ ਪਿੱਛੇ ਪਹਿਲਾਂ ਵੀ ਇਸ ਗੱਲ ਕੀਤੀ ਕਿ ਇਹ ਜੋ ਸੱਚਾਈ ਦੇ ਲੋਕ ਨੇ ਜੋ ਸੱਚਾਈ ਦੇ ਉੱਤੇ ਖੜ੍ਹੇ ਨੇ ਅਸੀਂ ਇਹਨਾਂ ਦਾ ਸਾਥ ਦਈਏ ਪੂਰਾ ਪੂਰਾ ਸਾਥ ਦਈਏ ਕਿਉਂਕਿ ਇੱਥੇ ਮੈਂ ਇੱਕ ਗੱਲ ਕਰਦਾ ਜਾਵਾਂ ਇਹੀ ਮੋਰਚਾ ਕਦੀ ਪੰਜਾਬ ਨੇ ਬੇਸ਼ੱਕ ਉਹਦੀ ਟੋਨ ਹੋਰ ਸੀ ਪਰ ਉਹ ਵੀ ਆਪਣੇ ਹੱਕਾਂ ਵਾਸਤੇ 1978 ਦੇ ਵਿੱਚ ਲੱਗਾ ਜਿਹਨੂੰ ਆਪਾਂ ਅਨੰਦਪੁਰ ਸਾਹਿਬ ਦਾ ਮਤਾ ਆਉਂਦੇ ਹਾਂ ਉਸ ਮਤੇ ਦੇ ਵਿੱਚ ਵੀ ਇਹੀ ਗੱਲਾਂ ਸਨ ਪਾਣੀ ਦੀਆਂ ਜ਼ਮੀਨ ਦਾ ਫਸਲਾਂ ਦਾ ਆਪਣੇ ਕਾਰੋਬਾਰਾਂ ਦਾ ਕਿਰਤੀਆਂ ਵਾਸਤੇ ਕਿਸਾਨਾਂ ਦੇ ਕਿਰਤੀਆਂ ਵਾਸਤੇ ਹੀ ਉਹ ਮੋਰਚੇ ਨੂੰ ਆਪਾਂ ਕਹਿ ਸਕਦੇ ਹਾਂ ਪਰ ਇਹਨਾਂ ਨੇ ਉਸ ਮੋਰਚੇ ਦੀ ਆੜ ਦੇ ਵਿੱਚ ਸਿੱਖਾਂ ਨੂੰ ਭੰਨਿਆ ਮਾਰਿਆ ਲੁੱਟਿਆ ਪਾਲਤਕ ਸਾਹਿਬ ਪਾਇਆ ਆਪੇ ਹੀ ਦੂਜੀ ਨਸਲ ਦੇ ਲੋਕਾਂ ਨੂੰ ਮਾਰ ਕੇ ਸਿੱਖਾਂ ਦੇ ਸਿਰ ਮੜਿਆ ਅਕਾਲ ਤਖਤ ਸਾਹਿਬ ਤੋਂ ਆਪਾਂ ਸਾਰਾ ਇਤਿਹਾਸ ਸਾਰੇ ਜਾਣਦੇ ਹਾਂ ਇਹ ਅਕਾਲ ਤਖਤ ਸਾਹਿਬ ਨੇ ਢਾਣ ਤੋਂ ਲੈ ਕੇ ਨਵੰਬਰ 1 ਅਕਤੂਬਰ ਦੇ ਵਿੱਚ ਜੋ ਨੁਕਸਾਨ ਸਾਰੇ ਦੇਸ਼ ਨੂੰ ਤਬਾਹ ਕਰਕੇ ਰੱਖ ਦਿੱਤਾ ਉਹੀ ਹਾਲਾਤ ਜੀ ਦੁਬਾਰਾ ਪੈਦਾ ਕਰਨਾ ਚਾਹੁੰਦੇ ਨੇ ਵੀ ਇਹ ਪੰਜਾਬ ਨੂੰ ਅਸੀਂ ਉਜਾੜੀਏ ਆਪਣੇ ਅੰਬਾਨੀਆਂ ਅਡਾਨੀਆਂ ਨੂੰ ਵੇਚੀਏ ਅਤੇ ਸਾਰੇ ਪੰਜਾਬ ਦੇ ਨੌਜਵਾਨ ਪੰਜਾਬ ਦੀ ਨੌਜਵਾਨ ਘਸਿਆਰੀ ਹੋ ਜਾਵੇ ਜਾਂ ਇੱਥੋਂ ਚੱਲ ਜਾਵੇ ਅਤੇ ਜਾਂ ਨਸ਼ਿਆਂ 'ਚ ਪਾਈਏ ਪਿਛਲੇ 10 ਸਾਲਾਂ ਤੋਂ ਉਹਨਾਂ ਨੇ ਪੰਜਾਬ ਨੂੰ ਐਸਾ ਭੰਡਿਆ ਕਿ ਪੰਜਾਬ 'ਤੇ ਨਸ਼ੇੜੀ ਹੋ ਗਿਆ ਸਾਰਾ ਪੰਜਾਬ ਨਸ਼ੇੜੀ ਹੋ ਗਿਆ ਇਹ ਤਾਂ ਕੋਈ ਬੱਚੇ ਵੀ ਨਹੀਂ ਜੰਮ ਸਕਦੇ ਇਹਨਾਂ ਨੇ ਜਾਣ ਕੇ ਬਦਨਾਮ ਕੀਤਾ ਸਭ ਕੁਛ ਬਦਨਾਮ ਕੀਤਾ ਅੱਜ ਇਹ ਵੇਖ ਸਕਦੇ ਹਾਂ ਕਿ ਪੰਜਾਬ ਦੀ ਨੌਜਵਾਨ ਕਿਵੇਂ ਰਿਸ਼ਤੇ ਲੈਣ ਵਾਸਤੇ ਦਿੱਤੀ ਦਿੱਲੀ ਆ ਜਾ ਕੇ ਅਤੇ ਉਹੀ ਜਵਾਨੀ ਨੇ ਜਿਹਨਾਂ ਉਹਨਾਂ ਨੇ ਬਦਨਾਮ ਕੀਤਾ ਵੀ ਸਾਰਾ ਪੰਜਾਬ ਨਸ਼ੇੜੀ ਹੋ ਗਿਆ ਜੇ ਅੱਜ ਪੰਜਾਬ ਨੂੰ ਨਸ਼ੇੜੀ ਦਿੱਤਾ ਹੋਵੇ ਤਾਂ ਉਹ ਆਪਣੇ ਹੱਕਾਂ ਵਾਸਤੇ ਨਸ਼ੇੜੀ ਹੋਇਆ ਆਹ ਬੱਚੇ ਵੀ ਨੌਜਵਾਨ ਆ ਕੇ ਸੜਕਾਂ 'ਤੇ ਆਪਣੇ ਬਜ਼ੁਰਗਾਂ ਦੇ ਨਾਲ ਆਹ ਬੀਬੀਆਂ ਬੈਠੀਆਂ ਆ ਕੇ ਬਜ਼ੁਰਗਾਂ ਦੇ ਨਾਲ ਲੰਗਰ ਲੱਗੇ ਆਪਣੇ ਸ਼ਰਮ ਆਉਣੀ ਚਾਹੀਦੀ ਮੋਦੀ ਸਰਕਾਰ ਨੂੰ ਮੋਦੀ ਦੀ ਕੈਬਨਿਟ ਕਮੇਟੀ ਉਹਨਾਂ ਦੇ ਰਿਜ਼ਲਟਾਂ ਨਾਲ ਸਾਰੀਆਂ ਸਰਕਾਰਾਂ ਨੂੰ ਅਤੇ ਪੰਜਾਬ ਦੀਆਂ ਪਾਰਟੀਆਂ ਨੂੰ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੂੰ ਉਹਨਾਂ ਦੀ ਅੱਖ ਖੁੱਲ੍ਹ ਜਾਣੀ ਚਾਹੀਦੀ ਹੈ ਕਿ ਜੇ ਕੁਰਸੀ ਖੜ੍ਹਾ ਹੋਇਆ ਉਹ ਸਾਰਿਆਂ ਨੂੰ ਧੋਣੇ ਧੋਣੇ ਜਾ ਅਤੇ ਧੋਣੇ ਵੀ ਚਾਹੀਦੇ ਆ ਕਿਉਂਕਿ ਇਹ ਮੋਰਚਾ ਇਸੇ ਹੀ ਮੋਰਚੇ 'ਚੋਂ ਹੋਰ ਮੋਰਚੇ ਨਿਕਲਣਗੇ ਇਸ ਮੋਰਚੇ ਨੂੰ ਬਦਨਾਮ ਕੰਮ ਕਰਕੇ ਉਹ ਬੜੀਆਂ ਗੱਲਾਂ ਕਰਦੇ ਨੇ ਇਹ ਖਾਲਿਸਤਾਨ ਦੇ ਆ ਗਏ ਇਹ ਅੱਤਵਾਦੀ ਆ ਗਏ ਇਹ ਵੱਖਵਾਦੀ ਆ ਗਏ ਸਾਰੇ ਹੀ ਹੋਣਗੇ ਇਹਨਾਂ ਮੋਰਚਿਆਂ ਦੇ ਵਿੱਚ ਕਿਉਂ ਨਾ ਆਈਏ ਇਸ ਪੰਜਾਬ ਦੇ ਵਿੱਚ ਸਿੱਖਾਂ ਨੇ ਸਭ ਤੋਂ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸਭ ਤੋਂ ਵੱਡੀਆਂ ਕੁਰਬਾਨੀਆਂ ਕੀਤੀਆਂ ਕਿਉਂ ਨਾ ਸਿੱਖ ਬੋਲਣ ਜੇ ਇਹ ਸਿੱਖਾਂ ਨੂੰ ਆਪਣੇ ਹੱਕ ਨਾ ਦੇਣ ਜੇ ਅੱਜ ਇੱਕ ਸਾਨੂੰ ਆਪਾਂ ਆਪਣੇ ਹੱਕ ਨਹੀਂ ਦਿੰਦੇ ਤਾਂ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਅੱਜ ਆਪਾਂ ਵੇਖ ਸਕਦੇ ਹਾਂ
ਆਮ ਲੋਕ ਅੱਜ ਆਮ ਬੰਦਾ ਆਮ ਲੋਕ ਉਹ ਕਹਿ ਰਹੇ ਵੀ ਜੇ ਇਹਨਾਂ ਨੇ ਸਾਨੂੰ ਆਪਣੇ ਹੱਕ ਨਹੀਂ ਦੇਣੇ ਤਾਂ ਸਾਨੂੰ ਅੱਡ ਕਰ ਦੇਣ ਦੇਖੋ ਕਿੰਨੀ ਹੈਰਾਨੀ ਦੀ ਗੱਲ ਹੋ ਗਈ ਸਿੱਖਾਂ ਨੇ ਜੇ ਸਿੱਖਾਂ ਨੇ ਮੋਰਚਾ ਲਾਇਆ ਉਹਨਾਂ ਨੂੰ ਅੱਤਵਾਦੀ ਵੱਖਵਾਦੀ ਜੇ ਉਹ ਠੀਕ ਹੈ ਅੱਜ ਹਿੰਦੁਸਤਾਨ ਦਾ ਅੰਦਾਜ਼ਾ ਇਹ ਗੱਲ ਕਹਿ ਰਿਹਾ ਕਿ ਜੇ ਮੋਦੀ ਸਰਕਾਰ ਨੇ ਸਾਡੀ ਗੱਲ ਨਹੀਂ ਮੰਨਣੀ ਤਾਂ ਸਾਨੂੰ ਅੱਡ ਕਰ ਦੇਣ ਸਾਨੂੰ ਅੱਡ ਕਿੱਤੇ ਦੇ ਦੇਣ ਅਤੇ ਇਹਨਾਂ ਵਾਸਤੇ ਕਿੱਡੀ ਵੱਡੀ ਸ਼ਰਮ ਦੀ ਗੱਲ ਆ ਜੇ ਕਦੀ ਦੇਸ਼ ਦੇ ਟੁਕੜੇ ਹੋਏ ਤਾਂ ਇਹਦਾ ਸਭ ਤੋਂ ਵੱਡਾ ਸਿਹਰਾ ਮੋਦੀ ਦੇ ਸਿਰੀ ਵੱਜਣਾ ਫਿਰ ਇਹ ਬਣਾ ਲਵੇ ਆਪਣਾ ਹਿੰਦੂ ਰਾਸ਼ਟਰ ਬਣਾ ਲਵੇ ਜਿਹੜਾ ਮਰਜ਼ੀ ਰਾਸ਼ਟਰ ਬਣਾ ਲਵੇ ਗੋਦੀ ਮੀਡੀਆ ਗੋਦੀ ਦੇ ਵਿੱਚ ਭਾਲ ਕੇ ਉਹਨਾਂ ਨੂੰ ਆਪਣੇ ਚੁੱਕਣੇ 'ਚ ਪਾ ਲਵੇ ਫਿਰ ਇਹ ਬਣ ਲਵੇ ਉਹ ਕਦੀ ਇਸ ਇੰਨੇ ਵੱਡੇ ਦੇਸ਼ ਦਾ ਪ੍ਰਧਾਨ ਮੰਤਰੀ ਕਿਉਂਕਿ ਬਹੁਤ ਜ਼ਿਆਦਾ ਗੱਲਾਂ ਨੇ ਬਹੁਤ ਮੇਰੇ ਵੀਰ ਅੱਜ ਵੀ ਸਵੇਰੇ ਸੁਣ ਰਹੇ ਸਨ ਵੀ ਜਿਹੜੀ ਕੱਲ੍ਹ ਵਾਲੀ ਮੀਟਿੰਗ ਹੋਈ ਉਹਦੀ ਵੀ ਇਹਨਾਂ ਨੇ ਚਾਹ ਦੇ ਕੱਪ ਲਿਆ ਕੇ ਗਾੜੀ ਰੱਖ ਦਿੱਤੇ ਉੱਥੇ ਵੀ ਲੀਡਰ ਬੜੇ ਸੂਝਵਾਨ ਨੇ ਕਿਸਾਨੀ ਲੀਡਰ ਨੂੰ ਸਲਾਮ ਆ ਉਹਨਾਂ ਨੂੰ ਉਹਨਾਂ ਦੀ ਸੋਚ ਨੂੰ ਜਿਵੇਂ ਉਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਕੁੜੀਆਂ ਨੇ ਦੂਜੇ ਮੇਰੇ ਵੀਰ ਸਾਰੇ ਨੌਜਵਾਨ ਵੀਰ ਨੇ ਲੱਖਾ ਸਧਾਣਾ ਹੋ ਗਿਆ ਦੂਜੇ ਜਿੰਨੇ ਵੀ ਗਾਉਣ ਵਾਲੇ ਨੇ ਨਾ ਲਵਾਂਗੇ ਤਾਂ ਅਸੀਂ ਲੋਕਾਂ ਦੇ ਵਿੱਚ ਦੂਜੇ ਦੇ ਆਪਾਂ ਨਾ ਲੈਂਦੇ ਹਾਂ ਪਰ ਜਿਹੜੇ ਵੀ ਆਏ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਅਤੇ ਧੰਨਵਾਦੀਆਂ ਜੀ ਸਾਰੇ ਆਮ ਵੀ ਇਹ ਗੱਲਾਂ ਕਰਦੇ ਰਹਿੰਦੇ ਹਾਂ ਇਹ ਬੜੀ ਸੋਹਣੀ ਗੱਲ ਹੋਈ ਕਿ ਅੱਜ ਨੌਜਵਾਨੀ ਸੜਕਾਂ 'ਤੇ ਆ ਗਈ ਬੀਬੀਆਂ ਸੜਕਾਂ 'ਤੇ ਆ ਗਈਆਂ ਅੱਜ ਇੱਥੇ ਵੀ ਸਕੂਲਾਂ 'ਚੋਂ ਛੁੱਟੀਆਂ ਕਰਕੇ ਅੱਜ ਬੱਚੇ ਸਾਡੇ ਨਾਲ ਆਏ ਨੇ ਲੋਕ ਕੰਮਾਂ ਤੋਂ ਛੁੱਟੀਆਂ ਕਰਕੇ ਅੱਜ ਇਸ ਮੋਰਚੇ ਇਸ ਮੁਜ਼ਾਹਰੇ ਦੇ ਵਿੱਚ ਆਏ ਨੇ ਜਿਹੜੀ ਗੱਲ ਕਰਕੇ ਕਿ ਜੋ ਮੋਦੀ ਨੇ ਕਾਲੇ ਕਾਨੂੰਨ ਪਾਸ ਕੀਤੇ ਉਹ ਵਾਪਸ ਕੀਤੇ ਜਾਣ ਅਤੇ ਜੋ ਹਿੰਦੁਸਤਾਨ ਦੀ ਦਿੱਲੀ ਦੇ ਵਿੱਚ ਪੂਰੇ ਹਿੰਦੁਸਤਾਨ ਦਾ ਕਿਸਾਨ ਆ ਕੇ ਬੈਠਾ ਉਹਦੇ ਹੱਕ ਦੇ ਵਿੱਚ ਇਹੀ ਹਾਂ ਜਿੱਦਾਂ ਮੇਰੇ ਵੀਰ ਨੇ ਮੇਰੇ ਬੱਚੇ ਨੇ ਪਹਿਲਾਂ ਵੀ ਕਿਹਾ ਕਿ ਅਸੀਂ ਉਹਨਾਂ ਦੀ ਸਪੋਰਟ ਕਰਦੇ ਉਹਨਾਂ ਨੂੰ ਐਨਰਜੀ ਦਿੰਦੇ ਹਾਂ ਬਿਲਕੁਲ ਸਹੀ ਗੱਲ ਆ ਅਸੀਂ ਉਹਨਾਂ ਦੀ ਮਰਜ਼ੀ ਜਿੰਨੀ ਉਹਨਾਂ ਨੂੰ ਚਾਹੀਦੀ ਅਸੀਂ ਦੇਵਾਂਗੇ ਕਿਉਂਕਿ ਜੋ ਉਹ ਸਾਡੇ ਬੱਚੇ ਕੋਈ ਸੇਵਾ ਲਾਉਣਗੇ ਕੁਛ ਵੀ ਕਹਿਣਗੇ ਇਹ ਕਰਨ ਨੂੰ ਤਿਆਰ ਹਾਂ ਇਹ ਪ੍ਰੋਟੈਸਟ ਬੰਦ ਨਹੀਂ ਹੋਣੇ ਚਾਹੀਦੇ ਜਿੰਨਾ ਚਿਰ ਮੋਦੀ ਸਰਕਾਰ ਝੁੱਕ ਨਹੀਂ ਜਾਂਦੀ ਇਹ ਗੱਲ ਖਾਸ ਤੌਰ ਦੇ ਉੱਤੇ ਬੇਨਤੀ ਕਰ ਰਹੇ ਅਤੇ ਪ੍ਰੋਟੈਸਟ ਜਿੰਨੇ ਵੀ ਕਰਨਾ ਕਰੋ ਪਰ ਇਹ ਚੱਲਦੇ ਆ ਇਹਦਾ ਰੂਪ ਕੋਈ ਵੀ ਹੋਵੇ ਬੈਸੀ ਵਾੜੀ ਕਰੋ ਦੇਸ਼ਾਂ 'ਚ ਕਰੋ ਰੈਲੀਆਂ ਕਰੋ ਕੁਛ ਵੀ ਕਰੋ ਪਰ ਇਹ ਜਿੰਨਾ ਚਿਰ ਮੋਦੀ ਸਰਕਾਰ ਝੁੱਕ ਨਹੀਂ ਜਾਂਦੀ ਇਹ ਆਪਣੇ ਗੋਡੇ ਨਹੀਂ ਲਾ ਦਿੰਦੀ ਨੱਕ ਨਹੀਂ ਰੰਗਦੀ ਕਿਸਾਨੀ ਦੇ ਗਾੜੀ ਅਤੇ ਇਹਨੂੰ ਉਹਨਾਂ ਚਿਰ ਮੋਰਚੇ ਚੱਲਦੇ ਰਹਿਣੇ ਚਾਹੀਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜਿਵੇਂ ਆਪਣਾ ਇੱਕ ਹੈਗਾ ਆਪਣਾ ਵੀ ਇੱਕੀ ਦੁੱਕੀ ਚੱਕ ਦਿਆਂਗੇ ਧੌਣ 'ਤੇ ਗੋਡਾ ਰੱਖ ਦਿਆਂਗੇ ਇਹ ਆਪਾਂ ਪ੍ਰੋਟੈਸਟ ਕਰਕੇ ਉਹੀ ਕਰੀ ਜਾਂਦੇ ਹਾਂ ਪ੍ਰੈਸ਼ਰ ਪੈ ਰਿਹਾ ਸਰਕਾਰ 'ਤੇ ਤੁਸੀਂ ਇੱਕ ਇੱਕ ਤੁਹਾਡੀ ਪੋਸਟ ਇੱਕ ਇੱਕ ਤੁਹਾਡਾ ਟਵੀਟ ਉਹ ਵੀ ਉਹੀ ਉਹਨਾਂ ਨੂੰ ਹੋਰ ਐਨਰਜੀ ਦੇ ਰਿਹਾ ਅਤੇ ਉਹਨਾਂ ਦੀ ਸਪੋਰਟ ਕਰ ਰਿਹਾ ਹੈ ਅਤੇ ਤੁਸੀਂ ਇਹ ਨਾ ਸੋਚਿਓ ਵੀ ਇੱਕ ਟਵੀਟ ਨਾਲ ਕੀ ਹੋ ਜੂਗਾ ਜਾਂ ਇੱਕ ਪੋਸਟ ਨਾਲ ਕੀ ਹੋ ਜੂਗਾ ਇੱਕ ਇੱਕ ਪੋਸਟ ਮੈਟਰ ਕਰਦੀ ਹੈ ਅਤੇ ਜਿੰਨਾ ਤੁਸੀਂ ਕਰ ਸਕਦੇ ਓਨਾ ਕਰੋ ਅਸੀਂ ਇੱਧਰ ਫਰੈਂਕਫਰਟ 'ਚ ਪ੍ਰੋਟੈਸਟ ਪੂਰਾ ਚੱਲੀ ਜਾਂਦਾ ਅਤੇ ਇਹ ਅੰਬਾਨੀ ਅਤੇ ਅਡਾਨੀ ਤੋਂ ਪਾਵਰ ਅਤੇ ਪੈਸਾ ਤਾਂ ਲੈ ਲੈਣਗੇ ਪਰ ਚੈਨ ਕਿੱਧਰੋਂ ਲੈਣਗੇ ਜਿਹੜੇ ਇਹ ਆਪਣੇ ਫਾਰਮਰਸ ਅਤੇ ਆਪਣੇ ਬੇਬੇ ਆਪਣੇ ਬਾਪੂ ਜਿਹੜੇ ਹੈਗੇ ਨੇ ਠੰਡ 'ਚ ਰੁਲ ਰਹੇ ਨੇ ਕਿੰਨੀ ਉਹਨਾਂ ਦੀ ਉਹ ਲੱਗੂਗੀ ਇਹਨਾਂ ਨੂੰ ਅਤੇ ਮੋਦੀ ਸੁਧਰ ਜਾਓ ਸਾਰੇ ਇੱਧਰ ਅਸੀਂ ਹੁਣ ਪੂਰੇ ਸ਼ਹਿਰ ਦਾ ਫਰੈਂਕਫਰਟ ਦਾ ਪੂਰੇ ਸ਼ਹਿਰ ਵਿੱਚ ਲੰਘ ਕੇ ਆਏ ਹਾਂ ਅਤੇ ਆਪਾਂ ਇਹ ਵੀ ਵੇਖ ਸਕਦੇ ਹਾਂ ਵੀ ਇਹਨਾਂ ਪ੍ਰੋਟੈਸਟਾਂ ਦੇ ਨਾਲ ਜਿਹੜੇ ਆਮ ਲੋਕ ਹੁੰਦੇ ਨੇ ਥੋੜ੍ਹੇ ਤੰਗ ਵੀ ਜਾਂਦੇ ਹੁੰਦੇ ਨੇ ਪਰ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਜਰਮਨ ਦੇ ਵਿੱਚ ਕਿੰਨੇ ਆਜ਼ਾਦ ਹਾਂ ਅਸੀਂ ਇਹਨਾਂ ਨੂੰ ਦੋ ਦਿਨ ਪਹਿਲਾਂ ਇਹ ਗੱਲ ਕਹੀ ਕਿ ਅਸੀਂ ਇੱਥੇ ਪ੍ਰੋਟੈਸਟ ਕਰਨਾ ਰੈਲੀ ਕੱਢਣੀ ਹੈ ਅਤੇ ਉਹਨਾਂ ਨੇ ਕਿਹਾ ਵੀ ਐਸੀ ਕੋਈ ਗੱਲ ਨਹੀਂ ਤੁਸੀਂ ਸਾਨੂੰ ਦੇਖ ਕੇ ਭੇਜੋ ਅਸੀਂ ਉਸੇ ਟਾਈਮ ਤੁਹਾਨੂੰ ਪਰਮਿਸ਼ਨ ਦਿੰਦੇ ਹਾਂ ਇੱਕ ਉਹ ਦੇਸ਼ ਜੋ ਸਾਨੂੰ ਵੱਖਵਾਦੀ ਅੱਤਵਾਦੀ ਹਥਿਆਰਾਂ ਨਾ ਦਿੱਤੇ ਆ ਉਹਨੇ ਪਰ ਅਸੀਂ ਬਗਾਨੇ ਦੇਸ਼ਾਂ ਵਿੱਚ ਐਸੇ ਜਾ ਰਹੇ ਹਾਂ ਖੁੱਲ੍ਹ ਕੇ ਆਪਣੀ ਆ ਹੀ ਤੁਸੀਂ ਵੇਖ ਹੀ ਸਕਦੇ ਹੋ ਵੀ ਆਪਣੀ ਅਸੀਂ ਖੁੱਲ੍ਹ ਕੇ ਗੱਲ ਕਰ ਰਹੇ ਹਾਂ ਕਿਵੇਂ ਪੁਲਿਸ ਸਾਨੂੰ ਪ੍ਰੋਟੈਕਟ ਕਰਕੇ ਨਾਲ ਲੈ ਕੇ ਜਾ ਰਹੀ ਹੈ ਇਸ ਵਿੱਚ ਪੂਰੇ ਸ਼ਹਿਰ ਦਾ ਗੇੜਾ ਲਵਾ ਕੇ ਅੱਜ ਜੇ ਸਮਾਪਤੀ ਵੱਲ ਜਾ ਰਹੇ ਹਾਂ ਥੋੜ੍ਹੀ ਦੂਰ 'ਤੇ ਜਾ ਥੋੜ੍ਹੀ ਦੂਰ ਜਾ ਕੇ ਸਮਾਪਤੀ ਕਰ ਦਾਂਗੇ ਕਿਉਂਕਿ ਪਿੱਛੇ ਵੇਖ ਸਕਦੇ ਹੋ
ਕਿ ਕਿੰਨਾ ਵੱਡਾ ਕਾਫਲਾ ਘੱਟੋ ਘੱਟ 2 ਕਿਲੋਮੀਟਰ ਤੋਂ ਵੀ ਜ਼ਿਆਦਾ ਮੈਂ ਕਹਿ ਸਕਦਾ ਕਿ ਕਾਫਲਾ ਆਉਣਾ ਗੱਡੀਆਂ ਦਾ। ਇਹ ਹੁਣ ਸ਼ਰਮ ਆ ਜਾਣੀ ਚਾਹੀਦੀ ਹੈ ਮੋਦੀ ਸਰਕਾਰ ਨੂੰ ਕਿ ਬਾਹਰ ਦੀਆਂ ਸਰਕਾਰਾਂ ਬਾਹਰ ਦੀਆਂ ਗੌਰਮੈਂਟਾਂ ਵੀ ਕਿਸਾਨੀ ਦੇ ਹੱਕ ਵਿੱਚ ਨੇ, ਕਿਸਾਨੀ ਦੇ ਹੱਕ ਵਿੱਚ ਬਿਆਨ ਦੇ ਰਹੇ ਨੇ। ਕਨੇਡਾ ਦੀ ਪ੍ਰਧਾਨ ਮੰਤਰੀ, ਯੂਰਪੀਅਨ ਕਿੰਨੀਆਂ ਮਿਨਿਸਟਰਾਂ ਨੇ ਆਪਣੇ ਬਿਆਨ ਦਿੱਤੇ ਕਿ ਇਹ ਜੋ ਕਿਸਾਨੀ ਦੇ ਖਿਲਾਫ ਇਹਨੇ ਕਾਨੂੰਨ ਕਾਲੇ ਕਾਨੂੰਨ ਬਣਾਏ ਨੇ, ਇਹਨਾਂ ਨੂੰ ਸੋਚਣਾ ਚਾਹੀਦਾ, ਇਹਨਾਂ ਨੂੰ ਵਾਪਸ ਲੈਣਾ ਚਾਹੀਦਾ। ਪਰ ਜਦੋਂ ਬੰਦਾ ਬੇਸ਼ਰਮ ਹੋ ਜਾਂਦਾ ਨਾ ਤਾਂ ਉਹਨੂੰ ਸਮਝ ਨਹੀਂ ਲੱਗਦੀ, ਫਿਰ ਉਹਨੂੰ ਸਮਝ ਲੱਗਦੀ ਜੁੱਤੀਆਂ ਦੀ। ਹੁਣ ਕਿਸਾਨ ਆਪਣੀ ਜੁੱਤੀ ਲੈ ਕੇ ਆਏ ਨੇ ਦਿੱਲੀ, ਉਹਨੇ ਜੀ ਧੋਣ 'ਤੇ ਰੱਖਣਗੇ ਆਪਣਾ ਗੋਡਾ, ਅਤੇ ਜੁੱਤੀਆਂ ਨਾਲ ਇਹਦਾ ਜਦੋਂ ਸਿਰ ਭੰਨਣਗੇ ਨਾ ਤਾਂ ਫਿਰ ਉਹਨੂੰ ਅਖਵਾਉਣੀ ਹੈ। ਅਤੇ ਇਸ ਲਈ ਇਹ ਸ਼ਰਮ ਆ ਜਾਣੀ ਚਾਹੀਦੀ ਹੈ ਵੀ ਆਹ ਵੇਖੋ ਜਰਮਨ ਦੇ ਵਿੱਚ ਫਰੈਂਕਫਰਟ ਦੇ ਵਿੱਚ ਅੱਜ ਕਿੰਨਾ ਵੱਡਾ ਪ੍ਰੋਟੈਸਟ ਹੋਇਆ। ਜਰਮਨ ਗੌਰਮੈਂਟ ਨੇ ਸਾਥ ਦਿੱਤਾ ਪੰਜਾਬੀਆਂ ਦਾ, ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਆਏ ਨੇ, ਬਹੁਤ ਉਤਸ਼ਾਹ ਵੀ ਆ ਬੱਚਿਆਂ ਦੇ, ਬਹੁਤ ਨੌਜਵਾਨ ਬੱਚੇ ਆਏ ਨੇ, ਹੌਰਨ ਮਾਰਦੇ ਨੇ, ਝੰਡੀਆਂ ਲਾਈਆਂ ਨੇ, ਝੰਡੇ ਲਾਏ ਨੇ, ਲਾਈਵ ਹੋ ਰਹੇ ਨੇ, ਵੀਡੀਓ ਪਾ ਰਹੇ ਨੇ। ਅਤੇ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ, ਵੀ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜੀ ਨਵੀਂ ਜਨਰੇਸ਼ਨ ਆ ਉਹ ਵੀ ਅੱਜ ਨਾਲ ਨਾਲ ਤੁਰੀ ਹੈ। ਪੈ ਜਾਂਦੀ ਹੈ, ਪਰ ਜਦੋਂ ਬੱਚੇ ਨਾਲ ਤੁਰ ਪੈਣ, ਨਵੀਂ ਨਸਲ ਨਾਲ ਨਾਲ ਤੁਰ ਪਵੇ ਤਾਂ ਫਿਰ ਜਿੱਤ ਪੱਕੀ ਜੀ। ਇਸ ਲਈ ਆ ਕਿਸਾਨੀ ਮੋਰਚੇ ਨੂੰ ਜਿੰਦਾਬਾਦ ਆ, ਕੋਟ ਕੋਟ ਸਲਾਮ ਆ ਕਿਸਾਨੀ ਮੋਰਚੇ ਨੂੰ, ਕਿਸਾਨਾਂ ਨੂੰ ਜਿਹੜੇ ਦਿੱਲੀ ਦੇ ਵਿੱਚ ਬੈਠੇ ਨੇ, ਬਜ਼ੁਰਗ ਬੱਚੇ ਬੀਬੀਆਂ ਜਿਹੜੇ ਵਿਚਾਰੇ ਇੰਨੇ ਤੰਗ ਨੇ, ਕਈ ਵਿਚਾਰੇ ਆਪਣੇ ਪੂਰੇ ਵੀ ਹੋ ਗਏ ਨੇ, ਸਵਾਸ ਵੀ ਪੀਏ ਨੇ ਅਤੇ ਅੱਗੇ ਨੇ। ਅਤੇ ਇਸ ਮੋਰਚੇ ਦੇ ਵਿੱਚ ਆਪਾਂ ਕਹਿ ਸਕਦੇ ਵੀ ਬੜੀ ਵੱਡੀ ਕੁਰਬਾਨੀ ਉਹਨਾਂ ਦੀ ਜਿਹਨਾਂ ਨੇ ਇਸ ਮੋਰਚੇ ਵਿੱਚ ਆਪਣੇ ਪ੍ਰਾਣ ਤਿਆਗੇ। ਅਤੇ ਇਸ ਲਈ ਦਿਲੋਂ ਹਮਦਰਦੀ ਰੱਖੋ, ਕੋਈ ਵੀ ਤਰੀਕਾ ਅਪਣਾ ਕੇ ਕਿਸਾਨੀ ਮੋਰਚੇ ਦਾ ਸਾਥ ਦਿਓ, ਅਤੇ ਮੋਦੀ ਅਤੇ ਗੋਦੀ ਮੀਡੀਆ ਨੂੰ ਜਿੰਨੀਆਂ ਤੁਸੀਂ ਲਾਹਣਤਾ ਪਾ ਸਕਦੇ ਹੋ ਪਾਓ, ਰੂਪ ਉਹਦਾ ਕੋਈ ਹੋਵੇ, ਕਿਉਂਕਿ ਆਪਣੇ ਆਪਣੇ ਵਿਚਾਰ ਹੁੰਦੇ ਨੇ ਸਾਰਿਆਂ ਦੇ। ਕਿਉਂਕਿ ਜਦੋਂ ਨੌਜਵਾਨ ਪੀੜ੍ਹੀ ਬੋਲਦੀ ਹੈ ਤਾਂ ਉਹ ਬਹੁਤ ਤਿੱਖਾ ਬੋਲਦੀ ਹੈ, ਅਤੇ ਬੋਲਣਾ ਵੀ ਚਾਹੀਦਾ, ਕਿਉਂਕਿ ਨੌਜਵਾਨਾਂ ਕੋਲ ਭਵਿੱਖ ਹੁੰਦਾ। ਬਜ਼ੁਰਗਾਂ ਨੇ ਤਾਂ ਕੱਢ ਲਈ, ਪਰ ਕਿੰਨੀ ਵੱਡੀ ਗੱਲ ਹੋ ਗਈ ਅੱਜ ਬਜ਼ੁਰਗਾਂ ਨੇ ਨੌਜਵਾਨਾਂ ਦੇ ਭਵਿੱਖ ਨੂੰ ਲੈ ਕੇ ਐਡਾ ਵੱਡਾ ਮੋਰਚਾ ਲਾ ਦਿੱਤਾ। ਮੋਰਚਾ ਕੀ ਲਾਇਆ, 6-6 ਮਹੀਨੇ ਨੇ, 6-6 ਮਹੀਨਿਆਂ ਦਾ ਅਸੀਂ ਰਾਸ਼ਨ ਲੈ ਕੇ ਬੈਠੇ ਹਾਂ। ਜੇ ਸਾਨੂੰ 6 ਮਹੀਨੇ ਵਿੱਚ ਬਹਿਣਾ ਪੈ ਗਿਆ ਨਾ ਦਿੱਲੀ ਦੇ ਵਿੱਚ ਤਾਂ ਅਸੀਂ ਨਹੀਂ ਜਾਂਦੇ। ਇਹ ਮੋਦੀ ਨੂੰ ਸੋਚ ਲੈਣਾ ਚਾਹੀਦਾ, ਉਹ ਬੰਦਾ ਬਣੇ ਆਪਣੀ ਕੈਬਨਿਟ ਨੂੰ, ਜਿਹਨੂੰ ਵੀ ਇਹਨੇ ਸਮਝਣਾ ਸਮਝਾਵੇ ਕਿ ਇਹ ਲੋਕਾਂ ਦੇ ਰੋਹ ਅੱਗੇ ਵੱਡੀਆਂ ਵੱਡੀਆਂ ਤਾਕਤਾਂ ਖਿੱਚ ਲੋਕਾਂ ਨੇ ਸੜਕਾਂ 'ਤੇ ਸੁੱਟ ਦਿੱਤੀਆਂ, ਕਿਉਂ ਕਿਸੇ ਖੇਡ ਦੀ ਮੂਲੀ ਨਹੀਂ। ਤੂੰ ਚਾਹ ਬਣਾਉਂਦਾ ਬਣਾਉਂਦਾ ਪ੍ਰਧਾਨ ਮੰਤਰੀ ਬਣ ਗਿਆ, ਤੇਰੀ ਵੈਸੇ ਤਾਂ ਇੱਡੀ ਵੱਡੀ ਸੋਚ ਹੈ ਨਹੀਂ ਜੀ ਤੈਨੂੰ, ਜਿਸ ਸੋਚ ਨੇ ਬਣਾਇਆ, RSS ਨੇ, RSS ਦਾ ਪੈਦਾ ਕੀਤਾ, ਅਤੇ ਇੱਕ ਪਾਲਤੂ ਹੈ, ਅਤੇ ਉਹੀ ਦੇਸ਼ ਦੇ ਟੁਕੜੇ ਕਰਨ ਵਿੱਚ ਲੱਗੇ ਨੇ, ਉਹੀ ਜਿੰਨੀ ਅਸ਼ਾਂਤੀ ਫੈਲਾਉਂਦੇ ਨੇ ਕੌਮਾਂ ਦੇ ਖਿਲਾਫ, ਧਰਮਾਂ ਦੇ ਖਿਲਾਫ, ਹਰੇਕ ਚੀਜ਼ ਉਹਦੇ ਖੇਮੇ 'ਚ ਆ। ਇਸ ਲਈ ਇਹ ਆਪਾਂ ਜੇ ਅਸੀਂ ਕਹਿ ਲਈਏ ਕਿ ਇਹਨਾਂ ਦੇ ਪਿਓ ਦਾ ਹਿੰਦੁਸਤਾਨ ਨਹੀਂ ਜਾਂ ਭਾਰਤ ਇਹਨਾਂ ਦੇ ਪਿਓ ਦਾ ਨਹੀਂ, ਸਾਰਿਆਂ ਨੇ ਕੁਰਬਾਨੀਆਂ ਰੱਖ ਕੇ ਦਿੱਤੀਆਂ, ਜਿਹੜੇ ਸਭ ਤੋਂ ਵੱਧ ਸਿੱਖਾਂ ਨੇ ਦਿੱਤੀਆਂ, ਜਿਹੜੇ ਸਿੱਖ ਆਪਣੇ ਹੱਕ ਮੰਗਦੇ ਨੇ ਅਤੇ ਹੱਕ ਮੰਗਦੇ ਰਹਿਣਗੇ। ਅਤੇ ਜਿੰਨੀਆਂ ਵੀ ਅਸੀਂ ਬੇਨਤੀ ਵੀ ਕਰਦੇ ਹਾਂ ਪੂਰੇ ਸੰਸਾਰ ਦੇ ਵਿੱਚ, ਜਿੱਥੇ ਸਾਡੀ ਆਵਾਜ਼ ਸੁਣੋ ਵੀ ਇਸ ਕਿਸਾਨੀ ਮੋਰਚੇ ਦਾ ਡਟ ਕੇ ਸਾਥ ਦਿਓ, ਪ੍ਰੋਟੈਸਟ ਉਹਨਾਂ 'ਚ ਚੱਲਦੇ ਰੱਖੋ ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ। ਅਤੇ ਅਸੀਂ ਬਿਲਕੁਲ ਉਹਨਾਂ ਸਮਾਪਤੀ ਵੱਲ ਹਾਂ, ਅਤੇ ਮੇਰੇ ਖਿਆਲ ਨਾਲ 1-2 ਮਿੰਟ ਦੇ ਵਿੱਚ ਜਿਹੜੀਆਂ ਪੁਲਿਸ ਵਾਲੀਆਂ ਗੱਡੀਆਂ ਰੁਕ ਜਾਣਗੀਆਂ, ਅਤੇ ਉੱਤੋਂ ਫਿਰ ਤੁਹਾਨੂੰ ਜਿਹੜਾ ਪਿੱਛੇ ਕਾਫਲਾ ਆ ਵੇਖ ਲਓ ਤੁਸੀਂ, ਬਿਲਕੁਲ ਸੜਕਾਂ ਬੰਦ ਹੋ ਗਈਆਂ ਆਲੇ ਦੁਆਲੇ, ਅਤੇ ਕਿੰਨਾ ਵੱਡਾ ਪਿੱਛੇ ਕਾਫਲਾ ਅਤੇ ਕਿੰਨੇ ਗੱਡੇ ਆਪਾਂ ਆ ਚੁੱਕੇ ਹਾਂ। ਇਹ ਆਪਾਂ ਕਹਿ ਸਕਦੇ ਹਾਂ ਹਮਦਰਦੀ ਵੇਖ ਸਮਝੋ, ਵੇਖ ਸਮਝ ਲਓ, ਗੁੱਸੇ ਦਾ ਵੇਖ ਸਮਝ ਲਓ, ਅਤੇ ਇਹ ਕਿਸਾਨੀ ਵਾਸਤੇ, ਉਹਨਾਂ ਕਿਰਤੀਆਂ ਵਾਸਤੇ ਜਿਹੜੇ ਅੱਜ ਸੜਕਾਂ ਦੇ ਬੈਠੇ, ਅਤੇ ਅੱਜ ਤਾਕਤ ਪੰਜਾਬੀਆਂ ਦੀ ਤਾਕਤ ਅੱਜ ਇਕੱਲੇ ਹਿੰਦੁਸਤਾਨ ਦੇ ਵਿੱਚ ਨਹੀਂ, ਪੰਜਾਬੀਆਂ ਦੀ ਤਾਕਤ ਪੂਰੇ ਸੰਸਾਰ ਦੇ ਵਿੱਚ ਆ। ਜੇ ਆਪਾਂ ਕਹੀਏ ਕਿਰਤੀਆਂ ਤੋਂ ਲੈ ਕੇ ਪੋਲੀਟੀਕਲ ਸਿਸਟਮ ਦੇ ਵਿੱਚ ਪੰਜਾਬੀ ਬੈਠੇ ਨੇ, ਅਤੇ ਹਰੇਕ ਜਗ੍ਹਾ ਬੋਲਦੇ ਨੇ ਅਤੇ ਬੋਲਣਗੇ ਵੀ। ਅਤੇ ਇਸ ਲਈ ਮੈਂ ਆਪਣੇ ਵੀਰ ਨੂੰ ਕਹੂੰਗਾ ਵੀ ਪਿੱਛੇ ਇੱਕ ਵਾਰੀ ਕੈਮਰਾ ਘੁਮਾਵੇ ਅਤੇ ਵੇਖੋ ਕਿੰਨੀ ਲੰਮੀ ਲੈਣ ਆ ਵੀ ਸੋਚ ਸਕ। ਬਿਲਕੁਲ, ਅਤੇ ਜਿਹੜੇ ਕਿਸਾਨ ਬੈਠੇ ਨੇ ਉੱਧਰ, ਉਹਨਾਂ ਦਾ ਉਹਨਾਂ ਦੀ ਗੱਲ ਸੁਣਨ ਦੇ ਬਜਾਏ ਇਹ ਪ੍ਰੋਪੋਗੈਂਡ ਚਲਾ ਰਹੇ ਨੇ, ਉਹਨਾਂ ਨੂੰ ਟੈਰਰਿਸਟ ਆਖ ਰਹੇ ਨੇ। 70-70 ਸਾਲਾਂ ਦੇ ਜਿਹੜੇ ਬਜ਼ੁਰਗ ਬੈਠੇ ਨੇ ਆਪਾਂ ਨੇ,
अपने वो टेररिस्ट हो गए। कमाल है ये जी। हाँ वेखो पूरा कट पूरी कट्टियां सारिया। इक्की दुगी चक देंगे धौन ते गोडा रख देंगे।